ਤੇ ਬਠਿੰਡਾ ਦੇ ਵਿੱਚ ਹਰਸਿਮਰਤ ਕੌਰ ਬਾਦਲ ਦੇ ਵੱਲੋਂ ਚੋਣ ਪ੍ਰਚਾਰ ਕੀਤਾ ਗਿਆ ਤੇ ਪ੍ਰਚਾਰ ਦੇ ਦੌਰਾਨ ਹਰਸਿਮਰਤ ਕੌਰ ਬਾਦਲ ਨੇ ਵਿਰੋਧੀਆਂ ਤੇ ਤਿੱਖਾ ਸ਼ਬਦੀ ਹਮਲਾ ਬੋਲਿਆ ਹੈ। ਹਰਸਿਮਰਤ ਕੌਰ ਬਾਦਲ ਨੇ ਕਿਹਾ ਕਿ ਸਾਡੇ ਪਾਣੀਆਂ ਦੇ ਖਿਲਾਫ ਆਮ ਆਦਮੀ ਪਾਰਟੀ ਤੇ ਕਾਂਗਰਸ ਮਿਲ ਕੇ ਸਾਜ਼ਿਸ਼ ਰਚ ਰਹੇ ਨੇ। ਅਜਿਹੀਆਂ ਪਾਰਟੀਆਂ ਨੂੰ ਵੋਟ ਪਾਉਣਾ ਖੁਦ ਦੇ ਪੈਰ ਤੇ ਕੁਹਾੜੀ ਮਾਰਨ ਦੇ ਬਰਾਬਰ ਹੈ। ਤਾਂ ਸਵਾਤੀ ਮਾਲੀਵਾਲ ਕਥਿਤ ਕੁੱਟਮਾਰ ਤੇ ਵੀ ਆਮ ਆਦਮੀ ਪਾਰਟੀ ਨੂੰ ਘੇਰਦੇ ਹੋਏ ਨਜ਼ਰ ਆਏ ਨੇ। ਕਿਹਾ ਕਿ ਆਮ ਆਦਮੀ ਪਾਰਟੀ ਦਾ ਇਤਿਹਾਸ ਮਹਿਲਾ ਵਿਰੋਧੀ ਹੈ। ਸੋ ਲੰਘੇ ਦਿਨੀ ਬਠਿੰਡਾ ਦੇ ਵਿੱਚ ਹਰਸਿਮਰਤ ਕੌਰ ਬਾਦਲ ਦੇ ਵੱਲੋਂ ਚੋਣ ਪ੍ਰਚਾਰ ਕੀਤਾ ਗਿਆ ਜਿੱਥੇ ਵਿਰੋਧੀਆਂ ਤੇ ਨਿਸ਼ਾਨੇ ਸਾਧਦੇ ਹਰਸਿਮਰਤ ਕੌਰ ਬਾਦਲ ਨਜ਼ਰ ਆਏ। ਕਿਹਾ ਗਿਆ ਕਿ ਪੰਜਾਬ ਦੇ ਪਾਣੀਆਂ ਨੂੰ ਦੂਜੇ ਸੂਬੇ ਨੂੰ ਦੇਣ ਦੇ ਲਈ ਆਮ ਆਦਮੀ ਪਾਰਟੀ ਤੇ ਕਾਂਗਰਸ ਸਾਜ਼ਿਸ਼ ਘੜ ਰਹੀ ਹੈ। ਤਾਂ ਉੱਥੇ ਹੀ ਸਵਾਤੀ ਮਾਲੀਵਾਲ ਕੁੱਟਮਾਰ ਮਾਮਲੇ ਤੇ ਵੀ ਉਹਨਾਂ ਨੇ ਆਪਣਾ ਪ੍ਰਤੀਕਰਮ ਦਿੱਤਾ ਹੈ। ਤਿੰਨ ਤਸਵੀਰਾਂ ਤੁਹਾਡੀ ਟੀਵੀ ਸਕਰੀਨ ਤੇ ਜਿੱਥੇ ਲੰਘੇ ਦਿਨ ਹੀ ਹਰਸਿਮਰਤ ਕੌਰ ਬਾਦਲ ਦੇ ਵੱਲੋਂ ਪ੍ਰਚਾਰ ਕੀਤਾ ਗਿਆ। ਪਿੰਡ ਦਾਨ ਸਿੰਘ ਵਾਲਾ ਦੀਆਂ ਤਸਵੀਰਾਂ ਨੇ, ਪਿੰਡ ਕੋਠੇ ਨੱਥਾ ਸਿੰਘ ਦੀਆਂ ਤਸਵੀਰਾਂ ਨੇ ਤੇ ਪਿੰਡ ਹਰ ਰਾਏਪੁਰ ਦੀਆਂ ਤਸਵੀਰਾਂ ਨੇ ਜਿੱਥੇ ਹਰਸਿਮਰਤ ਕੌਰ ਬਾਦਲ ਦੇ ਵੱਲੋਂ ਪ੍ਰਚਾਰ ਕੀਤਾ ਗਿਆ। ਲੋਕ ਮਿਲਣੀ ਕੀਤੀ ਗਈ, ਲੋਕਾਂ ਦੇ ਵਿੱਚ ਵਿਚਰਿਆ ਗਿਆ, ਉਹਨਾਂ ਦੇ ਨਾਲ ਗੱਲਾਂ ਕੀਤੀਆਂ ਗਈਆਂ, ਉਹਨਾਂ ਦੀਆਂ ਗੱਲਾਂ ਸੁਣੀਆਂ ਗਈਆਂ। ਅਕਾਲੀ ਦਲ ਦੇ ਉਮੀਦਵਾਰ ਹਰਸਿਮਰਤ ਕੌਰ ਬਾਦਲ ਅੱਜ ਵਿਧਾਨ ਸਭਾ ਹਲਕਾ ਭੁੱਚੋ ਦੇ ਦੌਰੇ ਤੇ ਨੇ, ਦੌਰਾ ਕੀਤਾ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮੈਮ, ਅੱਜ ਲਗਾਤਾਰ ਦੌਰਾ ਕਰ ਰਹੇ ਹੋ, ਅੱਜ ਭੁੱਚੋ ਹਲਕੇ ਦਾ ਦੌਰਾ ਕੀਤਾ, ਭਲਾ ਚੋਣ ਮੁਹਿੰਮ ਕਿਵੇਂ ਚੱਲ ਰਹੀ ਹੈ? ਥੋੜੇ ਦਿਨ ਹੀ ਰਹਿ ਗਏ, ਹੁਣ ਤਾਂ ਕਾਫੀ ਗਰਮ ਹੋ ਗਈ ਚੋਣ ਮੁਹਿੰਮ। ਬਹੁਤ ਨਹੀਂ ਗਰਮੀ, ਮੈਨੂੰ ਕਹਿੰਦੇ ਸਭ ਤੋਂ ਗਰਮ ਦਿਨ ਅਖਬਾਰ 'ਚ ਮੈਂ ਪੜ੍ਹ ਰਹੀ ਸੀ ਅਗਲੀ 24 ਘੰਟੇ 'ਚ। ਸੋ ਗਰਮੀ ਵੀ ਬਹੁਤ ਹੈ, ਲੇਕਿਨ ਲੋਕਾਂ ਦੇ ਗਰਮੀ ਦੇ ਬਾਵਜੂਦ ਜੋਸ਼ ਇੰਨਾ ਹੈ ਕਿ ਭਾਵੇਂ ਪ੍ਰੋਗਰਾਮ ਘੰਟਾ ਘੰਟਾ ਲੇਟ ਵੀ ਹੋ ਜਾਂਦਾ, ਫੇਰ ਵੀ ਤਪਦੀ ਹੋਈ ਗਰਮੀ 'ਚ ਲੋਕੀ ਬੈਠੇ ਹੋਏ ਨੇ, ਇੰਨਾ ਉਤਸ਼ਾਹ ਉਹਨਾਂ ਦੇ ਵਿੱਚ ਹੈ। ਮੇਰਾ ਖਿਆਲ ਅੱਜ ਸਾਰਾ ਪੰਜਾਬ ਆਪਣੇ ਆਪ ਨੂੰ ਜਿੱਥੇ ਠੱਗਿਆ ਹੋਇਆ ਮਹਿਸੂਸ ਕਰ ਰਿਹਾ ਹੈ, ਇੱਕ ਤਰੀਕੇ ਨਾਲ ਗਰੀਬ ਤਾਂ ਤਪਿਆ ਹੋਇਆ ਹੈ, ਕਿਉਂਕਿ ਨਾ ਤਾਂ ਕੋਈ ਮਜ਼ਦੂਰੀ ਰਹਿ ਗਈ, ਜਦ ਨਰਮਾ ਖਤਮ ਹੋ ਗਿਆ ਬਿਮਾਰੀ ਕਰਕੇ ਕਿਸੇ ਨੇ ਮੁਆਵਜ਼ਾ ਦੇ 7 ਸਾਲਾਂ 'ਚ ਦਿੱਤਾ ਨਹੀਂ, ਲੋਕਾਂ ਨੇ ਨਰਮਾ ਬੀਜਣਾ ਛੱਡਤਾ, ਜਿਹਦੇ ਕਰਕੇ ਮਜ਼ਦੂਰਾਂ ਦੀ ਮਜ਼ਦੂਰੀ ਮਾਰੀ ਗਈ। ਉਪਰੋਂ ਇਹਨਾਂ ਪੰਜੇ ਨੇ ਤੇ ਝਾੜੂ ਨੇ ਸਾਰੇ ਕਾਰਡ ਬਾਦਲ ਸਾਹਿਬ ਜਿਹੜੀ 30 ਕਿਲੋ ਕਣਕ ਦਿੰਦੇ ਸੀ ਤਾਂ ਕਿ 30 ਦਿਨ ਇਹਨਾਂ ਦੇ ਘਰ ਰੋਟੀ ਪੱਕੇ, ਉਹਨੂੰ ਪਹਿਲੇ ਕਾਂਗਰਸੀਆਂ ਨੇ ਅੱਧੀ ਕਰਤੀ, ਬਾਕੀ ਬਾਜ਼ਾਰ 'ਚ ਵੇਚ ਕੇ ਮੋਟੇ ਪੈਸੇ ਕਮਾ ਗਏ। ਤੇ ਆਹ ਝਾੜੂ ਨੇ ਤਾਂ ਇਹੋ ਜਿਹਾ ਝਾੜੂ ਲਾਇਆ ਕਿ 15 ਕਿਲੋ ਕਣਕ ਨੂੰ ਵੀ 5 ਕਿਲੋ ਆਟਾ ਕਰ ਛੱਡਿਆ। ਹੁਣ 5 ਕਿਲੋ ਆਟਾ ਮੈਨੂੰ ਲੱਗਦਾ 5 ਦਿਨ ਵੀ ਨਹੀਂ ਚੱਲਦਾ, ਬਾਕੀ ਸਮਾਂ ਕੀ ਕਰ। ਸੋ ਕਾਰਡ ਵੀ ਗਈ, ਸਹੂਲਤਾਂ ਵੀ ਗਈਆਂ, ਸ਼ਗਨ ਦੇ ਚੈੱਕ ਹੋਣ, ਭਾਵੇਂ ਸਾਈਕਲਾਂ ਹੋਣ, ਭਾਵੇਂ ਵਜ਼ੀਫੇ ਹੋਣ, ਭਾਵੇਂ ਖੇਡਾਂ ਦਾ ਸਮਾਨ ਹੋ, ਮੋਟਰਾਂ ਦੇ ਕਨੈਕਸ਼ਨ, ਪੀਣ ਦਾ ਪਾਣੀ, ਆਰ ਓ ਸਿਸਟਮ, ਸਾਰਾ ਕੁਛ ਬੰਦ ਹੋ ਗਿਆ ਤੇ ਫਿਰ ਗਰੀਬ ਦੇ ਕੋਲ ਸਹਾਰਾ ਕੀ ਰਿਹਾ। ਸੋ ਹਰ ਵਰਗ ਤੱਪਿਆ ਹੋਇਆ, ਲੇਕਿਨ ਸਭ ਤੋਂ ਔਖਾ ਗਰੀਬ ਵਰਗ ਹੈ ਤੇ ਸਭ ਤੋਂ ਵੱਡੀ ਗਿਣਤੀ ਗਰੀਬਾਂ ਦੀ ਹੁੰਦੀ, ਜਿਨ੍ਹਾਂ ਦੀ ਵੋਟਾਂ ਨਾਲ ਸਰਕਾਰਾਂ ਬਣਦੀਆਂ ਨੇ। ਤੇ ਸਰਕਾਰ ਬਣਾ ਕੇ ਹੁਣ ਵੱਡੀ ਵੱਡੀ ਗੱਲਾਂ ਕਰਕੇ ਤੁਸੀਂ ਸਰਕਾਰ ਬਣਾਈ, 2.5 ਸਾਲ ਤੋਂ ਗੱਲਾਂ ਕਰਕੇ ਤੁਸੀਂ ਟਪਾਤੀਆਂ, ਲੇਕਿਨ ਹੁਣ ਤਾਂ ਲੋਕੀ ਹਿਸਾਬ ਮੰਗਦੇ ਨੇ ਨਾ, 1000 ਰੁਪਏ ਕਿੱਥੇ ਨੇ ਬੀਬੀਆਂ ਆਖਦੀਆਂ ਨੇ। ਹੁਣ ਸਰਕਾਰ ਤੁਹਾਡੀ ਖਜ਼ਾਨਾ ਤੁਹਾਡੇ ਕਿਉਂ ਨਹੀਂ ਪਾਉਂਦੇ 26,000 ਇਹਨਾਂ ਦੇ ਖਾਤੇ 'ਚ? ਭਾਜਪਾ ਨੂੰ ਤਾਂ ਚੰਗੀ ਤਰ੍ਹਾਂ ਮਾਂਜਣਾ ਚਾਹੀਦਾ ਹੈ, ਜਿਨ੍ਹਾਂ ਨੇ ਆਪ ਦੇ ਗਿਣਤੀ ਦੀ ਹੰਕਾਰ ਪਿਛਲੇ 10 ਸਾਲ ਦੇਖਣ ਨੂੰ ਮਿਲੀ, ਕਦੇ ਦੇਖਿਆ ਨਹੀਂ ਸੀ ਪਾਰਲੀਮੈਂਟ 'ਚ ਮੈਨੇ 15 ਸਾਲਾਂ 'ਚ ਕਿ 145 MPਆਂ ਨੂੰ ਚੱਕ ਕੇ ਬਾਹਰ ਸੁੱਟੋ ਤੁਸੀਂ, ਤੇ ਫਿਰ ਇਹੋ ਜਿਹੇ ਬਿੱਲ ਲੈ ਕੇ ਆਓ ਜਿਹੜਾ 70-70 ਸਾਲ ਦੇ ਕਾਨੂੰਨ ਬਦਲਦੇ ਨੇ, ਤੇ ਆਪਦੀ ਨੰਬਰਾਂ ਦੀ ਗਿਣਤੀ ਨਾਲ ਉਹਨੂੰ ਪਾਸ ਕਰੋ, ਜਿਵੇਂ ਇਹਨਾਂ ਨੇ ਖੇਤੀ ਕਾਲੇ ਕਾਨੂੰਨ ਵੀ ਆਹੀ ਕੀਤੇ। ਆਹ ਭਗਵੰਤ ਮਾਨ ਤੇ ਕਾਂਗਰਸ ਨੇ ਵਾਕਆਊਟ ਕਰਕੇ ਗਿਣਤੀ ਘਟਾਈ, ਤੇ ਘੱਟ ਗਿਣਤੀ ਦੇ ਨਾਲ ਕੱਲੇ ਆਪਾਂ 2 ਤੱਕ ਹੀ ਆਪਾਂ ਲੜਦੇ ਸੀ, ਆਪਾਂ ਤਾਂ ਜ਼ੋਰਦਾਰ ਵਿਰੋਧ ਕੀਤਾ ਤੇ ਅਸਤੀਫਾ ਵੀ ਦਿੱਤਾ, ਲੇਕਿਨ ਗਿਣਤੀ ਦੇ ਨਾਲ ਥੋਪਤਾ ਕਿਸਾਨਾਂ ਦੇ ਉੱਤੇ, ਤੇ ਕਿਸਾਨਾਂ ਨੂੰ ਸੜਕਾਂ ਤੇ ਉਤਰਨਾ ਪਿਆ, 750 ਕਿਸਾਨਾਂ ਨੂੰ ਜਾਨਾਂ ਗਵਾਉਣੀਆਂ ਪਈਆਂ, ਤਾਂ ਜਾ ਕੇ ਕਾਨੂੰਨ ਵਾਪਸ ਹੋਇਆ। ਤੇ ਹੁਣ 2.5 ਸਾਲ ਹੋ ਗਏ, ਕਿਸਾਨ ਫਿਰ ਧਰਨੇ 'ਚ ਬੈਠਿਆ ਹੋਇਆ। ਸੋ ਇਹ ਧੋਖੇਬਾਜ਼ ਸਰਕਾਰ ਜਿਹੜਾ ਅੱਜ ਸਾਡੀ ਪਾਣੀ ਖੋਣ ਦੀ ਸਾਜ਼ਿਸ਼ਾਂ ਕਾਂਗਰਸ, ਝਾੜੂ ਤੇ ਕਮਲ ਇਕੱਠੇ ਹੋ ਕੇ ਦਿੱਲੀ ਦੀ ਪਾਰਟੀਆਂ ਪੰਜਾਬ ਦਾ ਪਾਣੀ ਹਰਿਆਣੇ ਤੇ ਰਾਜਸਥਾਨ ਨੂੰ ਦੇਣ ਵਾਸਤੇ ਪੂਰੀ ਇੱਕ ਕਾਨੂੰਨ ਦੇ ਤਹਿਤ ਸੁਪਰੀਮ ਕੋਰਟ ਤੋਂ ਆਰਡਰ ਦਿਲਵਾਉਣ ਦੀ ਕੋਸ਼ਿਸ਼ ਕਰ ਰਹੇ ਕਿ ਇਸ ਵੇਲੇ ਦੀ ਨਹਿਰ ਬਣੇ,
ਤੇ ਜਦ ਐਸਵਾਲ ਦੀ ਨਹਿਰ ਬਣਨ ਵਾਸਤੇ ਲੋਕੀ ਅਕਾਲੀ ਦਲ ਵਿਰੋਧ ਕਹੂਗਾ ਕਿਸਾਨਾਂ ਦੇ ਨਾਲ, ਤੇ ਫਿਰ ਫੌਜ ਲਗਾ ਕੇ ਇਹਨਾਂ ਨੇ ਤਾਂ ਜ਼ੋਰ ਜ਼ਬਰ ਦੇ ਨਾਲ ਨਹਿਰ ਬਣਾ ਦੇ, ਨਾ ਕਿ ਉੱਥੇ ਇੱਕ ਵਾਰ ਫਿਰ ਸਿੱਖਾਂ ਦਾ ਖੂਨ ਡੁੱਲੂਗਾ, ਕਿਉਂਕਿ ਆਪਾਂ ਲੜਨਾ ਆਪਣੇ ਹੱਕ ਵਾਸਤੇ। ਸੋ ਅੱਜ ਲੋਕਾਂ ਨੂੰ ਪਹਿਚਾਨਣ ਦੀ ਲੋੜ ਹੈ ਕਿ ਆਹ ਤਿੰਨੋਂ ਕਿਹੋ ਜਿਹੀ ਸਾਜ਼ਿਸ਼, ਧਾਰਮਿਕ ਸਥਾਨਾਂ ਦੇ ਉੱਤੇ ਕਬਜ਼ੇ, ਪਾਣੀ ਦੇ ਉੱਤੇ ਕਬਜ਼ੇ, ਰਾਜਧਾਨੀ ਵਿੱਚ ਸਾਡੀ ਹੱਕ ਨੂੰ ਕਮਜ਼ੋਰ ਕੀਤਾ ਜਾ ਰਿਹਾ। ਜਿਹੜਾ ਬੀਜੇਪੀ ਨੂੰ ਜਾਂ ਝਾੜੂ ਨੂੰ ਜਾਂ ਕਾਂਗਰਸ ਨੂੰ ਵੋਟ ਪਾਉਂਦਾ ਹੈ, ਤੁਸੀਂ ਆਪਦੇ ਗਲੇ 'ਚ ਫੰਦਾ ਪਾ ਰਹੇ ਹੋ ਕਿ ਮੇਰਾ ਪਾਣੀ ਲੈ ਜਾਓ, ਤੇ ਪਾਣੀ ਦੇ ਬਿਨਾਂ ਜੇ ਤੁਹਾਡੇ ਖੇਤ ਰਹੇ ਤੇ ਦਾਣੇ ਰਹੇ ਤਾਂ ਦਵਾਨੀ ਨਹੀਂ ਰਹੀ ਪੀਣ ਦਾ ਪਾਣੀ, ਫਿਰ ਤੁਸੀਂ ਆਪਦੇ ਪੈਰ 'ਚ ਆਪ ਹੀ ਕੁਲਾੜੀ ਮਾਰ ਰਹੇ ਹੋ। ਲਾਸਟ ਵਾਲਾ, ਐਜ਼ ਏ ਔਰਤ ਸਵਾਤੀ ਦੇ ਮਾਮਲੇ ਨੂੰ ਕਿਵੇਂ ਦੇਖਦੇ ਹੋ, ਕੀ ਲੱਗਦਾ ਤੁਹਾਨੂੰ, ਲੱਗਦਾ ਕਾਰਵਾਈ ਹੋਣੀ ਚਾਹੀਦੀ ਹੈ ਪੂਰੀ? ਨਹੀਂ, ਬਹੁਤ ਸ਼ਰਮਨਾਕ ਘਟਨਾ ਹੈਗੀ ਜੇ ਇੱਕ ਮੈਂਬਰ ਆਫ ਪਾਰਲੀਮੈਂਟ ਦੇ ਨਾਲ ਮੁੱਖ ਮੰਤਰੀ ਦੇ ਨਿਵਾਸ 'ਚ ਇਹੋ ਜਿਹੀ ਮਾਰਕੁੱਟ ਕੀਤੀ ਜਾਏ, ਤੇ ਫਿਰ ਆਪਾਂ ਕੀ ਆਸ ਰੱਖੀਏ ਕਿ ਇਹ ਸਰਕਾਰ ਔਰਤਾਂ ਦੀ ਸੁਰੱਖਿਆ ਵਾਸਤੇ ਇਹ ਕਿੰਨੇ ਸੰਜੀਦਾ ਹੈਗੇ, ਇਹਦੇ ਤੋਂ ਹੀ ਪਤਾ ਲੱਗ ਜਾਂਦਾ। ਤੇ ਬਿਲਕੁਲ ਸਖ਼ਤ ਤੋਂ ਸਖ਼ਤ ਕਾਰਵਾਈ ਹੋਣੀ ਚਾਹੀਦੀ ਹੈ। ਤੇ ਆਮ ਆਦਮੀ ਪਾਰਟੀ ਦੀ ਤਾਂ ਪੁਰਾਣੀ ਹਿਸਟਰੀ ਹੈਗੀ, ਜਿਹੜੇ ਬੰਦੇ ਆਪਦੀ MLA ਦੀ ਟਿਕਟਾਂ MP ਦੀ ਟਿਕਟਾਂ ਵੇਚ ਸਕਦੇ ਨੇ, ਔਰਤਾਂ ਦੇ ਨਾਲ ਦੁਰਵਿਵਹਾਰ ਕਰ ਸਕਦੇ ਨੇ, ਹਜ਼ਾਰ ਹਜ਼ਾਰ ਰੁਪਏ ਦੇ ਸੁਪਨੇ ਦਿਖਾ ਕੇ ਵੋਟਾਂ ਲੁੱਟ ਕੇ ਸਰਕਾਰਾਂ ਬਣਾ ਸਕਦੇ, ਤੇ ਮਗਰੋਂ ਔਰਤਾਂ ਨੂੰ ਹਜ਼ਾਰ ਤਾਂ ਕੀ ਦੇਣਾ? ਅੱਜ MPਾਂ ਦੀ ਕੁੱਟਮਾਰ ਹੋ ਰਹੀ ਤਾਂ ਕੱਲ੍ਹ ਆਮ ਔਰਤਾਂ ਦਾ ਕੀ ਹਾਲ? ਇਹਨਾਂ ਤਾਂ ਪੁੱਛ ਲਓ ਬੀਬੀਆਂ ਨੂੰ, ਬਾਹਰ ਨਿਕਲਣ ਤੋਂ ਲੁੱਟਾਂ, ਖੋਹਾਂ, ਚੇਨੀਆਂ, ਫਰੌਤੀਆਂ, ਅੱਜ ਔਰਤ ਦੇ ਉੱਤੇ ਕਿੰਨਾ ਸਹੂਲਤਾਂ 'ਚ ਬੰਦ ਕਰਤੀ, ਔਰਤ ਦੇ ਉੱਤੇ ਤਕਲੀਫ, ਲੁੱਟਾਂ ਖੋਹਾਂ ਦੇ ਨਾਲ ਔਰਤਾਂ ਦੇ ਉੱਤੇ ਤਕਲੀਫ, ਸੋ ਹਰ ਪੱਖੋਂ ਔਰਤ ਦੇ ਉੱਤੇ ਤਸ਼ੱਦਦ ਇਹਨਾਂ ਦੇ ਰਾਜ ਥੱਲੇ ਤਾਂ ਵੱਧ ਹੀ ਰਿਹਾ। ਇਹ ਸਨ ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਹਰਸਿਮਰਤ ਕੌਰ ਬਾਦਲ, ਜਿਹੜੇ ਅੱਜ ਹਲਕਾ ਭੁੱਚੋ ਦਾ ਦੌਰਾ ਕਰ ਰਹੇ ਸਨ। ਕੈਮਰਾਮੈਨ ਇੰਦਰ ਦੇ ਨਾਲ ਮਨੀਸ਼ ਗਰਗ, PTC ਨਿਊਜ਼, ਭੁੱਚੋ, ਬਠਿੰਡਾ।